हाँ जी सत श्री अकाल, की हाल है, कायम है जी। होर सुनाओ, सुबह का टाइम सीगा तां अज लाइट की प्रॉब्लम सी, लाइट 9:30 छड़ी। तो जिहड़ियां वड्डियां होंदियां दुध वालियां तां तड़के सुबह पानी पिआउणे हुंदे असीं पक्का ही। तां उही अज गलबात करदे आं आपां, जिवें हुण आपां नूं सारिआं तों ज़्यादा फोन आउंदा, जिवें आपदे हर इक दी फार्म दे विच गल है वी बई आह जिहड़ा टाइम है इहदे विच दुध क्यों टुटदा, ते जां सज्जर पशु आ जिहड़े उह दुध ते नहीं आउंदे। ठीक है, यही जी अज आप वीडियो आ यही बनाने आप गल करते हैं कम दियाँ, तो नाले भरावान सारे के हाल चाल पढ़ते हैं, तो बाकी दसो जे जे भरा अपने जुड़े हुए कम धंधा सारे ने सामभ लिया, मौसम मूसम सब सैट है, तो नवी ताजी दस्यो कमेंट करके सारे भरावान ने किना किना ने तूड़ी तूड़ी बना के जमा वेले हुए हुए कि वीर। तो जे आप गल करिए आ टाइमों के दुध की दुध जिमें आप पहला सैने कहें होंगे भी आह टाइमों के आगे तो लूं चलन लग जा, हूँ लूं चलन लग गई तो अक्कों के भी दुध सुक जाता, कहने का भाव भी कहावत है भी अक् के दुध नहीं बद रहा भी आह टाइमों के अक्कों चो भी दुध सुक जाता है ना। तो दुध सुकन का कारण यही हों, जे आप नोट करिए हूँ तुम मान लो भी जी हम जिम्मे भरा कहें भी बई जी सूआ पै गया हूँ अपने को दुध चढ़दिया नहीं, हूँ दुध चढ़न का कारण यही है जी सियाल है ना बई सर्दी है, सर्दी बड़ी जरूरी है, जोड़ा पशुओं का सूआ ना ज़्यादातर अगला सियालों के क्यों पाँदा है, पर जो हूँ दुध का काम है जिमें हम अपना दुध का काम है भी पाँदी गर्मी 2-4 लीटर घट दे कोई टेंशन नहीं, पर मेनटेन तो रखना पैंता फार्म है ना, पर जोड़ा सियालों के जोड़ा सूआ पैंता ना तो वो वर्गी बई कोई रीस नहीं। ठीक है, जमी मतलब कहने का भाव सरदारी है, गर्मी के दुध कटन का सारा तो ज़्यादा कारण है, मान लो आप जी मतलब वो खुराक है आटोमैटिकली खुराक पशु जी खुराक है वह घट कर लग जाता, जो आटोमैटिकली घट कर लग जाता खुराक तो कारण की बनता है क्योंकि गर्मी है, गर्मी के आप भी देख लो तड़के जो आप उठते हैं आपू आप लगता हों यार आप रोटियां रोटियां अपन खादिया भी हैं तो भी जानी कि पेट जहाँ भरया लगता है, इस तरह जो दाना है पशु दाना घटाते हैं। दूजे नंबर की गल भी पशु में जो हम सज्जर पशु हूँ जो उन्होंने बड़ा गुड़ गुड़ पाने या गर्म काढ़े कूड़े भी आप नजायज़ जी ज्यादा दे जाने जिम्मे सैलान दें चीज़ वह करके पशु कई बार कोई भार की समस्या भी आ सकता जी गरमैश है ज पशु हौंकना बड़ा स्टार्ट करता है, यदा करके गर्मी के आप भी थोड़ा जहाँ ध्यान रखते हैं, ध्यान गर्मी के यही रखते हैं भी हाँ यार भी जे आप काढ़ा दें भी लिमिट के नाल भी 5-7 दिन दे दो है ना, वह भी ठीक है, जितने सैलान के आप किलो अद्धा किलो गुड़ का काढ़ा दे दें किलो गुड़ ऊँ खवा दें ठीक है सज्जर पशु तो वह गर्मियों के उन्ना आप नहीं खवा सकते, आपको पता होंगे भी गर्मी है यार कोई प्रॉब्लम ना पै जे छो दुद्ध घट ही ले लो। तो दूजी गल गर्मी के आएँगे गर्मी के सामभ संभाल जरूरी है, जरूरी सामभ संभाल है, जिमें हम आपको टैंपरेचर की जरूरत है भी ठंडे की आप भी हम देखो एसी बढ़न लग गए हैं ना पखा भज के छड़ा हुआ होंगे सारा, तो यही कारण इन्हों का मझा का जे मझा टाइम तो टाइम तक जो पानी है जी पानी की मात्रा दिन के एक अद्धी बार वध हो सैलों के भी 2-3 टाइम पानी दिखाने गर्मियों के भी 2 टाइम नहीं वो कम नहीं क्योंकि रात का पानी पीता हों पशु तड़के सन्नी तो भी पहला संदेहा धारा कटन तो पहला पानी पीते हैं, एक पानी वो चेंज हो जाता फिर मुड़के जो भैंसा नहाँ नहाँ तो बाद 9-10 बजे उदों भी पानी पीदी है, फिर भैंसा मतलब जो सन्नी होंगी है तो जीत एक ना बई आप बौकर मारा यार अज तेरा तो हूँ सुक जूगा है धुप्प के एक बार तो हम खेत चलेंगे आप बीजन है ना मक्की तो उदू बाद जो अज सुक जू तड़के पानी मारे ना इतने बौकर मारनी इसी तरह क्या बुरस मारा थोड़ी जी तलकन बनती है ना, तो कहने का भाव की है भी उदो आप जो पानी है दिन के एक अद्धी बार पानी वध पई है फिर दूजी गल हो जाती है आप जो पशु सूपा का कोई भी आपको 1-2 महीने होंगे आप गर्मी के माड़ा मोटा दुध कड़ देना आप कहते हैं इन हूँ कैल्शियम की है बहुत टाइम हो गया उदू बाद कर दी जीडिया मतलब मान लो तक मान लो 15 लीटर वाली है वो 12-13 लीटर तो आएँ तो आप कह दें भाई जी गर्मी सी दुध घट गई। ठीक है, ये चीज़ों का भी फर्क पैंदा जी, ठीक है वो सामभ संभाल का दाने का फर्क पैंदा आप कैल्शियम वगैरह क्योंकि गर्मी के हों जो सज्जर पशु है ना तो कैल्शियम वैसे आप ठंडा मनिया जाता भी ठंडा भी हों जी कोई घाट बात है वो भी पूरी होंगी रही है, तो ये चीज़ा भी सब तो ज़्यादा जरूरी है गर्मी के भी पानी ज़्यादा है तो बाकी जे सज्जर पशु सोया वा तुम ऐ ना कहो भी 2 महीने हो गए हम तो गर्मी आ गई छड़ो यार की कैल्शियम पाना, जे पशु कैल्शियम पाने तो पाना कैल्शियम उन्होंने ठीक है 100 ग्राम सिर्फ कैल्शियम पाने की खातर आप 10-15 रुपये का कैल्शियम पाना 15 रुपये का कैल्शियम के पैसे आप 2-2.5 लीटर दुध तोड़ लें वो भी बड़े नज़ारे वाली गल नहीं भी जोड़ा कैल्शियम आप जमा भी इनू टुटन ना दो घाट ना आने दो, फिर बाकी कखा की गल रही हूँ कख है हूँ जिम्मे बरसीन है बिच पशु खुश होकर खाते नहीं, हूँ जिम्मे मैं देखा कि पहला सज्जर 2-4 बरसीन पाँ लग गए मोख जी लगन लग गई फिर इन्होंने मैं यार जी होंगे ना 2 भरियाँ उन्होंने 4 चूर तूड़ी के सारा मिक्स कर लिया करो छोटे बड़े सारे कट्ठे चलन दे जो हरा चार ही मुक गया ठीक है भी घट है भी उन्होंने मिक्स कर लो ठीक है मिक्स करने ही पशु खुश होकर खाने लग गए उन्ने ही प्रोडक्शन तो बढ़ गया, जो मैं घर आया उदू 5 लीटर प्रोडक्शन बधी है दिन की। ठीक है,
ਠੀਕ ਹੈ ਸਾਰੇ ਪਸ਼ੂਆਂ ਦੇ ਮਗਰ 5 ਲੀਟਰ ਦੁੱਧ ਵਧਿਆ ਦਿਨ ਦਾ ਅਤੇ 5 ਲੀਟਰ ਦੁੱਧ ਹੁਣ 60-62 ਰੁਪਏ ਦੁੱਧ ਪੈਂਦਾ ਤਕਰੀਬਨ ਜਿਹੜਾ ਡੈਰੀ 'ਤੇ ਆਉਂਦਾ ਕਈ ਵਾਰੀ ਤਾਂ 65 ਹੋ ਜਾਂਦਾ 70 ਦੇ ਕਰੀਬ ਵੀ ਹੋ ਜਾਂਦਾ ਜਿਹੜਾ 60-62 ਰੁਪਏ ਰੂਟੀਨ ਦੀ ਫੈਟ ਹੀ ਹੈ ਦੋਨੇ ਟਾਈਮਾਂ ਦੀ ਤਾਂ ਜਿਹੜਾ ਮਤਲਬ ਦੁੱਧ ਪੈਣਾ ਤਾਂ 5 ਲੀਟਰ ਦੇ ਹਿਸਾਬ ਦੇ ਨਾਲ ਵੀ ਆਪਾਂ ਤੁਸੀਂ ਲਾਈਏ ਤੂੰ ਦੇਖ ਲਓ ਵੀ 300 ਰੁਪਏ ਦਾ ਆਪਣਾ ਦੁੱਧ ਹੈ ਠੀਕ ਹੈ ਵੀ ਇਹੀ ਆਪਣੇ ਹੱਥ ਦੇ ਵਿੱਚ ਹੈ ਇਹੀ ਆਪਾਂ ਕਰ ਸਕਦੇ ਹਾਂ ਵੀ 300 ਦੇ ਨਾਲ ਮੰਨ ਲਓ ਵੀ ਆਹ ਟਾਈਮਾਂ ਦੇ ਵਿੱਚ 2.5-3 ਮੈਸਾਂ ਦੀ ਖੁਰਾਕ ਨਿਕਲਦੀ ਆ ਜਿਹੜੀਆਂ ਧੋਕੜ ਹੋਈਆਂ ਵੀ ਆ ਤਾਂ ਬਾਕੀ ਅੱਜ ਚੈੱਕ ਕਰਵਾਈਆਂ ਸੀਗੀਆਂ ਅੱਜ ਜਿਹੜੀ ਬਿੱਲੋ ਸੀਗੀ ਇਹਨੂੰ ਅੱਜ 40 ਦਿਨ ਹੋ ਗਏ ਤਾਂ ਇਹਨੂੰ ਅੱਜ 2 ਮਹੀਨੇ ਹੋ ਗਏ 17 ਤਰੀਕ ਨੂੰ ਇਹ ਚੈੱਕ ਕਰਵਾਈ ਹੈ ਡਾਕਟਰ ਨੇ ਕਿਹਾ ਵੀ ਅੱਗੇ ਵੀ ਅਸੀਂ ਬਸ ਇਹੀ ਚੈੱਕ ਕਰ ਦਿੰਦੇ ਜਿਹਨੂੰ ਡਾਕਟਰ ਕਹਿੰਦੇ ਵੀ ਕਲੀਅਰ ਹੈ ਗੱਭਣ ਹੈ ਪਰ ਚੈੱਕ ਦੁਬਾਰੇ ਕਰ ਦੇਵਾਂਗੇ ਉਹ ਗੱਭਣੀ ਹੁੰਦੀ ਹੈ ਜਿਹਨੂੰ ਡਾਕਟਰ ਕਹਿੰਦੇ ਵੀ ਯਾਰ 50-50 ਦੇ ਚਾਂਸ ਆ ਤਾਂ ਉਹਦੇ 'ਚ ਚਾਂਸ ਘੱਟ ਜਾਂਦੇ ਆ ਖਾਲੀ ਰਹਿੰਦੇ ਜਿਹਨੂੰ ਡਾਕਟਰ ਕਹਿੰਦੇ ਵੀ ਯਾਰ ਕਲੀਅਰ ਪਤਾ ਜਾਣੀ ਲੱਗਿਆ ਦੁਬਾਰੇ ਚੈੱਕ ਕਰਕੇ ਦੇਖ ਲਾਂਗੇ ਉਹ ਖਾਲੀ ਹੁੰਦੀ ਆ ਯਾਨੀ ਕਿ ਅੱਜ ਚੈੱਕ ਕਰਵਾਈ ਸੀ ਡਾਕਟਰ ਕਹਿੰਦਾ ਵੀ ਇਹ ਗੱਭਣ ਹੈ ਇਹ ਡਕੈਨ ਤੋਂ ਗੱਭਣ ਕਰਵਾਈ ਸੀਗੀ ਤਾਂ ਉੱਥੇ ਵਰਿੰਦਰ ਨੇ ਭੇਜਿਆ ਸੀਗਾ ਸੀਮਨ ਅਤੇ ਉਹਦੇ ਤਾਂ ਟੀਕੇ ਮੈਂ 7 ਭਰੇ ਆ ਵਿੱਚ ਆਪਾਂ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਵਿੱਚ ਭਰਾ ਆਪਾਂ ਨਾ ਸਾਰਿਆਂ ਤੋਂ ਵੱਧ ਕੀ ਕਰਦੇ ਹਾਂ ਵੀ ਪਸ਼ੂਆਂ ਨੂੰ ਹਟੋਏ ਪਸ਼ੂਆਂ ਨੂੰ ਦੋਸ਼ ਦੇ ਦਿੰਦੇ ਹਾਂ ਆਪਾਂ ਕਹਿ ਦਿੰਦੇ ਨਾ ਯਾਰ ਝੋਟਿਆਂ ਦੇ ਵਿੱਚ ਫਲਦਾ ਜਾਂ ਉਹ ਨਹੀਂ ਹੁਣ ਮੈਂ ਤਾਂ ਦੇਖਿਆ ਹੀ ਆ ਹੁਣ ਝੋਟੇ ਵੀ ਘਰ ਦੇ ਹੁੰਦੇ ਆ ਜਾਂ ਯਾਰਾਂ ਦੋਸਤਾਂ ਦੇ ਹੁੰਦੇ ਆ ਡਾਇਰੈਕਟ ਹੀ ਸੀਮਨ ਹੁੰਦੇ ਆ ਕਿਸੇ ਤੋਂ ਜਾਂ ਸੀਮਨ ਹੋਰ ਪਵਾਉਣ ਨਹੀਂ ਜਾਣਾ ਆਪਦੇ ਕੋਲ ਗੈਸ ਦਾ ਪ੍ਰਬੰਧ ਫੁੱਲ ਹੁੰਦਾ ਪਰ ਫਿਰ ਵੀ ਕੀ ਹੁੰਦਾ ਤਾਂ ਵਿੱਚੋਂ ਮਤਲਬ ਪਸ਼ੂ ਖਾਲੀ ਰਹਿ ਗਏ ਗੱਭਾ ਰਹਿ ਗਏ ਖਾਲੀ ਰਹਿ ਗਏ ਗੱਭਾ ਰਹਿ ਗਏ ਹੁੰਦਾ ਹੀ ਰਹਿੰਦਾ ਠੀਕ ਹੈ ਤਾਂ ਉਦੋਂ ਬਾਅਦ ਅਸੀਂ 40 ਦਿਨਾਂ ਦੀ ਚੈੱਕ ਕੀਤੀ ਸੀ ਅੱਗੇ ਵੀ ਅਸੀਂ ਮਤਲਬ ਹੁਣ ਅਸੀਂ 5 ਕੁ ਦਿਨ ਪਹਿਲਾਂ ਆ ਗਏ ਪਹਿਲਾਂ ਅਸੀਂ 1.5 ਮਹੀਨੇ ਤੱਕ ਜਿਹੜੀ ਪਸ਼ੂ ਦਾ ਇੰਜ ਲੱਗੇ ਵੀ ਇਹ ਟਾਈਮ ਜਿਹਾ ਹੋਇਆ ਵੀ ਇੱਕ ਵਾਰੀ ਚੈੱਕ ਕਰਕੇ ਦੇਖੋ ਵੀ ਜੇ ਤਾਂ ਗੱਭਣ ਲੱਗਦੀ ਆ ਠੀਕ ਹੈ ਜੇ ਜਮ੍ਹਾਂ ਖਾਲੀ ਲੱਗਦੀ ਆ ਤਾਂ ਆਪਾਂ ਉਹ ਜਿਹਾ ਇਲਾਜ ਕਰੀਏ ਤਾਂ ਇਹ ਵੀ ਗੱਭਣ ਹੈ ਜੀ ਇਹੀ ਗੱਲ ਅੱਜ ਦੀਪ ਨੇ ਆਖੀ ਹੈ ਗੱਭਣ ਹੈ 100% ਗੱਭਣ ਹੈ ਪਰ ਚੈੱਕ ਦੋਨਾਂ ਨੂੰ ਦੁਬਾਰੇ ਕਰ ਲਾਂਗੇ 15 ਦਿਨਾਂ ਤੱਕ ਪਰ ਹੈ ਗੱਭਣੀ ਹੈ ਦੋਨੇ ਇਹ ਅੱਜ 40 ਦਿਨਾਂ 'ਤੇ ਕੀਤੀ ਹੈ ਚੈੱਕ ਇਹ 2 ਮਹੀਨਿਆਂ ਦੇ ਚੈੱਕ ਕੀਤੀ ਹੈ ਕਿਉਂਕਿ ਇਹਦਾ ਵੀ ਡਰ ਸੀਗਾ ਮੈਂ ਕਿਹਾ ਯਾਰ ਹੁਣ ਪੋਰਟ ਹਵਾ ਵੱਜਣ ਵਾਲਾ ਕੰਮ ਹੋ ਗਿਆ ਬਹੁਤ ਲਾਏ ਆ ਠੀਕ ਹੈ 7 ਪਹਿਲਾਂ ਖਰਾਬ ਹੋਏ 7 ਹੀ ਬਾਅਦ 'ਚ ਲਾਏ ਆ ਹੁਣ ਵਾਲੇ 7 'ਤੇ ਇਹ ਗੱਭਣ ਰਹਿ ਗਈ ਅਤੇ ਹੁਣ 1 ਮੈਸ ਹੋਰ ਗੱਭਣ ਕਰਾਉਣੀ ਆਪਦੀ ਉਹਨਾਂ ਤੋਂ ਕਿਉਂਕਿ 7 × 2 = 14 ਹੋ ਗਏ 14 'ਤੇ 7 ਹੀ ਉਹਦੇ ਭਰੇ ਸੀਗੇ ਨੀਲੀ ਦੇ ਆਪਣੀ ਦੇ ਉਹ ਵੀ ਗੱਭਣ ਹੈ ਤਾਂ 21 ਸੀਮਣ ਜਿਹੜੇ ਇੰਪੋਰਟ 30 ਸੀਮਣ ਸੀਗੇ 21 ਸੀਮਣ ਇੰਪੋਰਟ ਤੋਂ 2 ਮੈਸਾਂ ਗੱਭਣ ਰਹੀਆਂ 21 ਸੀਮਣਾਂ ਤੋਂ ਅਤੇ ਹੁਣ ਜਿਹੜੇ ਹੈਗੇ ਆ 9 ਸੀਮਣ ਬਾਕੀ ਆ 9 ਤੋਂ 1 ਮੈਸ ਦੇ ਯਕੀਨਨ ਫਿਰ ਗੱਭਣ ਹੋ ਜਾਣੀ ਆ ਤਾਂ ਉਹਨੇ ਪੱਕਾ ਇਹਨੇ ਪਾਣੀ ਦਾ ਪੀਲਾ ਹਲਾਚ ਵੀ ਜੀ ਕਦੋਂ ਕਰੀ ਜਾਂਦਾ ਇਹ ਪਾਰਸ ਤਾਂ ਬਾਕੀ ਇਹੀ ਆ ਵੀ ਜਿਹੜਾ ਗਰਮੀ ਦੇ ਵਿੱਚ ਮੇਨਟੇਨ ਆ ਵੀ ਜਿਹੜੇ ਕੱਖ ਹੈ ਕੱਖ ਜਿਹੜਾ ਪਸ਼ੂ ਨਹੀਂ ਖਾਂਦਾ ਉਹਨੂੰ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਕੱਖ ਆ ਬਰਸੀਨ ਪੱਕੀ ਪਈ ਆ ਵੀ ਪਸ਼ੂ ਖੁਸ਼ ਹੋ ਕੇ ਨਹੀਂ ਖਾਂਦਾ ਦੁੱਧ ਟੁੱਟੀ ਜਾਣਾ ਉਹਨੇ ਉਦੋਂ ਦਾ ਕੀ ਕਰਨਾ ਅੱਧਾ ਟੋਕਰਾ ਹੋਰ ਲੈ ਲਓ ਘਰ ਦਾ ਚਿੱਟਾ ਦਾਣਾ ਹੁੰਦਾ ਉਹ ਅੱਧਾ ਕਿਲੋ ਵੀ ਜੇ ਅੱਧੇ ਟੋਕਰੇ ਦੇ ਤੂੜੀ 'ਤੇ ਪਾ ਦੇ ਉਹਦੇ ਨਾਲ ਵੀ ਪਸ਼ੂ ਖੁਸ਼ ਹੋ ਕੇ ਖਾ ਲੈਂਦਾ ਕਿਉਂਕਿ ਚਿੱਟਾ ਦਾਣੀ ਆ ਕਣਕ ਦਾ ਉਦੋਂ ਉਹਨੂੰ ਸੰਨੀ ਕਰ ਦਿਉ ਚਿੱਟੇ ਦਾਣੇ ਦੀ ਜਿਹੜਾ ਕੱਖ ਖੁਸ਼ ਹੋ ਕੇ ਨਹੀਂ ਖਾਂਦਾ ਪਸ਼ੂ ਦੁੱਧ ਨਾਲ ਟੁੱਟੂਗਾ ਠੀਕ ਹੈ ਅਤੇ ਪਾਣੀ ਆ ਜਿਹੜਾ ਪਾਣੀ 2-3 ਟਾਈਮ 1 ਵਾਰੀ ਉੱਠਣ ਵੇਲੇ ਲਾਜ਼ਮੀ ਪਿਓ ਪਾਣੀ ਦੂਜਾ ਪਾਣੀ 8-9 ਵਜੇ 10 ਵਜੇ ਜਦੋਂ ਨਹਾਉਣੇ ਆ ਤੁਸੀਂ ਉਦੋਂ ਜ਼ਰੂਰੀ ਹੈ ਪਾਣੀ ਅਤੇ ਜੇ ਪਤਾ ਗਾ ਭਾਈ ਆਪਾਂ ਨੂੰ ਯਾਰ ਵੀ ਤੜਕੇ ਸਦੇਹਾਂ ਦਾ ਪੀਤਾ ਹੁੰਦਾ 8-9 ਵਜੇ ਪਸ਼ੂ ਪਾਣੀ ਨਹੀਂ ਪੀਂਦੇ ਕੋਈ ਗੱਲ ਨਹੀਂ ਨਵਾ ਕੇ ਅੰਦਰ ਬੰਦ ਹੋ 11-12 ਵਜੇ ਪਾਣੀ ਪਿਆਉਣੀ ਆ ਤੁਸੀਂ 11-12 ਵਜੇ ਤੋਂ ਬਾਅਦ ਆਥਣੇ ਸੰਨੀ ਦਾ 3-4 ਦਾ ਟਾਈਮ ਹੁੰਦਾ 5 ਵਜੇ ਤੋਂ ਪਹਿਲਾਂ ਪਾਣੀ ਲਾਜ਼ਮੀ ਪਸ਼ੂ ਕੱਖ ਖਾ ਕੇ ਪੀਂਦਾ ਹੀ ਪੀਂਦਾ ਠੀਕ ਹੈ ਜਦੋਂ ਪਾਣੀ ਉਹ ਪੀ ਲਿਆ ਤਾਂ ਉਦੋਂ ਬਾਅਦ ਤੁਸੀਂ ਦੇਖਣਾ ਜਿਹੜਾ ਵੀ ਸ਼ਾਮ ਨੂੰ ਠੀਕ ਹੈ ਸੰਨੀ ਤੋਂ ਬਾਅਦ ਪਾਣੀ ਪੀ ਲਿਆ ਉਦੋਂ ਬਾਅਦ ਜਦੋਂ ਹਨੇਰਾ ਹੋ ਗਿਆ ਕੰਮ ਸਾਰੇ ਨਿਬੜ ਗਏ ਤੁਹਾਡੇ ਕੱਖ ਉੱਖ ਪਾਏ ਵਿਆ 7-7:30 ਹੋ ਜਾਂਦੇ ਆ ਉਦੋਂ ਬਾਅਦ ਲਾਸਟ ਪਾਣੀ ਦਿਖਾ ਦਿਉ ਜਿਹਨੇ ਪੀਣਾ ਉਹ ਪੀ ਲੂਗੀ ਜਿਹਨੂੰ ਪਿਆਸ ਹੁੰਦਾ ਦੂਜੇ ਦਿਨ ਆਟੋਮੈਟਿਕਲੀ ਪੀਣ ਲੱਗ ਜਾਂਦੀ ਹੈ ਠੀਕ ਹੈ ਸਭ ਤੋਂ ਵੱਡੀ ਚੀਜ਼ ਇਹ ਆ ਜੇ ਕਿਸੇ ਨੂੰ ਕੋਈ ਕੈਲਸ਼ੀਅਮ ਚੱਲਦਾ ਅਗਲਾ ਕਹਿੰਦਾ ਯਾਰ ਹੁੰਦਾ ਧੋਕੜ ਜੀ ਹੋਗੀ ਉਹ ਕਰ ਲਓ ਕਿਉਂਕਿ ਸਾਡੇ ਵੀ ਮੈਂ ਵੀ ਗਿਆ ਵਾ ਸੀ ਹੁਣ ਆਪਣੇ ਵੀ ਘਰੇ ਇਹੀ ਕੰਮ ਕੀਤਾ ਜਿਵੇਂ ਹੁਣ ਮੁਕਤਸਰ ਵਾਲੀ ਨੂੰ ਵਧੀਆ ਕੈਲਸ਼ੀਅਮ ਚੱਲੀ ਜਾਂਦੇ ਅੱਜ ਵੀ ਮੈਂ ਆਖਿਆ ਮੈਂ ਕਿਹਾ ਵੀ ਉੱਥੇ ਪ੍ਰੋਬਲਮ ਤਾਂ ਦੱਸੋ ਮੈਨੂੰ ਕੀ ਹੋ ਗਈ 15 ਰੁਪਈਆਂ ਨਾਲ ਤੁਹਾਨੂੰ ਇੰਨਾ ਕਿੰਨਾ ਕੁ ਮਤਲਬ ਵੀ ਆ ਆਫਤਾ ਆ ਗਈ ਵੀ ਜਿਹੜਾ ਆਪਾਂ ਕੈਲਸ਼ੀਅਮ ਬੰਦ ਕਰਨਾ ਪਿਆ ਉਹ ਬਸ ਕੀ ਸੀ ਟਾਈਮ ਜਿਹਾ ਨਹੀਂ ਸੀ ਬਸ ਠੀਕ ਆ ਉਹਨੇ ਲੇਟੀ ਜੀ ਨਹੀਂ ਖਾਧੀ ਉਦਣ ਦੀ ਲੇਟੀ ਜੀ ਬੰਦ ਕਰਤੀ ਕੈਲਸ਼ੀਅਮ ਵੀ ਨਹੀਂ ਪਾਇਆ ਭੁੱਖ ਦੀ ਦਵਾਈ ਵੀ ਨਹੀਂ ਪਾਈ ਨਹੀਂ ਇਹ ਚੀਜ਼ਾਂ ਮਾਰਦੀਆਂ 21-22 ਲੀਟਰ ਤੋਂ ਲੈ ਕੇ 17-18 ਲੀਟਰ 'ਤੇ ਆਉਣਾ 3-4 ਲੀਟਰ ਦੁੱਧ ਬਹੁਤ ਨੁਕਸਾਨ ਵਾਲੀ ਗੱਲ ਹੁੰਦੀ ਆ ਆਪਣੀ 20-25 ਰੁਪਈਆਂ ਦੀ ਖਾਤਰ ਆਪਾਂ ਅਤੇ ਜਾਣੀ ਕਿ 150-200 ਰੁਪਏ ਦੁੱਧ ਹਾਂ ਚੀਜ਼ ਉਦੋਂ ਪਾਓ ਜੇ ਤੁਸੀਂ 100 ਰੁਪਏ 15 ਰੁਪਈਆਂ ਦਾ ਕੈਲਸ਼ੀਅਮ ਪਾਵੋਗੇ ਤਾਂ ਉਹ ਮਤਲਬ ਤੁਹਾਨੂੰ ਦਿਨ ਦੇ 20 ਰੁਪਏ ਤੁਹਾਨੂੰ ਦੇਊਗੀ ਉਹ ਠੀਕ ਆ ਇਹ ਪੱਕਾ ਯਕੀਨਨ ਹੈ ਠੀਕ ਆ ਜਿੰਨੀ ਕੁ ਚੀਜ਼ ਉਹਨੇ ਖਾਣੀ ਆ ਉੱਨੀ ਕੁ ਚੀਜ਼ ਦੇਣੀ ਹੈ ਤਾਂ ਇਹੀ ਆ ਅਤੇ ਬਾਕੀ ਦੇਖਦੇ ਹਾਂ ਗਾਹਾਂ ਨੂੰ ਵਧੀਆ ਸਰੀਰ ਸਰੂਰ ਭਰਾਂਗੇ ਇਹਨਾਂ ਦੇ ਕਰਮਾਂ ਦਾ ਸੀਲ ਸੂਲ ਪਣਾ ਤਾਂ ਤੁਸੀਂ ਦੇਖ ਹੀ ਲਿਆ ਸੀਲ ਪਣਾ ਤਾਂ ਹੁਣ ਤੜਕੇ ਦਾ ਤੁਸੀਂ ਦੇਖ ਲਓ ਕਿੰਨਾ 10:30-11 ਵਜੇ ਹੋਣਗੇ ਲੈ ਓਏ ਲੈ ਲਓ ਤੂੰ ਪਾਉਂਦੇ ਹੁਣ ਜਿਹੜਾ ਵੀ ਮਰਜ਼ੀ ਹੈ ਜਿੰਨਾ ਵੀ ਮਰਜ਼ੀ ਹੈ ਪਾਉਂਦੇ ਦੁੱਧ ਪਾਈਆ 1/2 ਕਿਲੋ 1 ਕਿਲੋ 2 ਕਿਲੋ ਦੇਣਗੀਆਂ ਠੀਕ ਹੈ ਐਂ ਨਹੀਂ ਵੀ ਜੇ ਨਾ ਦੇਣਾ ਬਿਲੋ ਹਾਂ ਲੈ ਉਰੇ ਬਿਲੋ
ਇੱਧਰ ਮੂੰਹ ਤਾਂ ਕਰ ਲਾ, ਫੇਰ ਹੀ ਮਾਰੂ ਘਰ। ਲਓ ਵੀ ਲਓ ਵੀ ਲਓ ਵੀ ਲਓ ਵੀ ਲਓ ਵੀ ਲਓ ਜੀ, ਠੀਕ ਹੈ ਵੀ। ਇਹ ਸੀਲਪਣਾ ਦਿਖਾਇਆ ਵੀ ਕੋਈ ਵੀ, ਜਿਵੇਂ ਆਪਾਂ ਕਹਿੰਦੇ ਹਾਂ ਅੜਪ ਕੁਛ ਵੀ ਮਰ ਜਾਈਏ, ਜਿਵੇਂ ਬਿੱਲੋ ਦਾ ਬੱਚਾ ਹੀ ਮਰ ਗਿਆ ਸੀਗਾ ਇੱਥੇ, ਪਤਾ ਹੀ ਹੈ, ਠੀਕ ਹੈ। ਇਹਦਾ ਵੀ ਬੱਚਾ ਡਾਕਟਰ ਸਾਹਿਬ ਲੈ ਗਏ ਤਰਨ ਤਾਰਨ ਵਾਲੇ ਪਹਿਲਾਂ ਹੀ, ਠੀਕ ਹੈ, ਜਿਹੜਾ ਇੱਕ 45 ਦਿੱਤਾ ਸੀ ਆਪਾਂ 1.5 ਲੱਖ ਦਾ, ਠੀਕ ਹੈ। ਇਹਦਾ ਬੱਚਾ ਜਾ ਰਿਹਾ ਕਾਲਖਾਂ ਪੰਨੂ ਡੈਰੀ ਫਾਰਮ ਦੇ ਵਿੱਚ, ਉੱਥੇ ਬੱਚਾ ਐਂ ਕੀਤਾ, ਮੇਰੀ ਤਾਂ ਤੇਜ਼ ਦੀ ਤੁਹਾਨੂੰ ਪਤਾ ਬਹੁਤ ਜਾ ਰਹੀ ਹੈ, ਉੱਥੇ ਬੱਚਾ ਹੁਣ ਮੈਂ ਤਾਂ ਇੰਨੇ ਪਾਲ ਨਹੀਂ ਸਕਦਾ, ਮੈਂ ਤਾਂ ਹੁਣ ਨਾਗਨੀ ਵਾਲਾ ਪਾਲੂੰਗਾ ਵੱਡੀ ਵਾਲਾ, ਹੁਣ ਤੇਜ਼ ਨੇ ਪਾਲ ਲੈਣਾ, ਕੱਲ੍ਹ ਨੂੰ ਟੀਕੇ ਤਾਂ ਤੇਜ਼ ਨੇ ਵੀ ਬਣਾਉਣੇ ਆ, ਤਾਂ ਸਾਡੇ ਫਾਰਮ ਦੋਨਾਂ ਦੇ ਕੰਮ ਚੱਲੂਗਾ, ਮਤਲਬ ਭਾਂਦੀ ਅਸੀਂ ਡਾਇਰੈਕਟ ਕ੍ਰੋਸ ਕਰਵਾ ਲਈਏ ਭਾਂਦੀ ਟੀਕੇ ਬਣਾ ਲਈਏ। ਜਾਣੀ ਕਿ ਬੜੀ ਚੰਗੀ ਲਾਈਨ ਹੈ। ਇਹਦੀ ਮਾਂ ਦਾ ਤੋਕੜ ਮੱਝ ਨੇ 24 ਲੀਟਰ 700 ਗ੍ਰਾਮ ਫਤਿਹਗੜ੍ਹ ਸਾਹਿਬ ਮੇਲੇ 'ਤੇ ਕੱਢਿਆ ਸੀ। ਇਹਦੀ ਮਾਂ ਨੂੰ ਫਰਾਟੇ ਵਾਲੀ ਦੇ ਨਾਂ 'ਤੇ ਮਸ਼ਹੂਰ ਹੋਈ ਸੀ। ਫਰਾਟੇ ਵਾਲੀ ਕਿਵੇਂ ਕਹਿੰਦੇ ਸੀ, ਵੀ ਜਿਵੇਂ ਮੈਂ ਨਹੀਂ ਕਹਿੰਦਾ ਸੀ ਮੈਨੂੰ ਨਾਗਨੀ ਅਤੇ ਉਹ ਘੂਰਦੀਆਂ, ਜਦੋਂ ਉਹਦੇ ਨਾਲ ਦੇ ਕੋਲ ਦੀ ਬੰਦਾ ਨਾ ਕਹਿੰਦਾ ਪੂਰਾ ਫਕਾਰਾ ਜਿਹਾ ਐਂ ਜਿਹਾ ਕਰਕੇ ਨਾ ਫਕਾਰਾ ਜਿਹਾ ਮਾਰ ਕੇ ਸਿਰ ਜਿਹਾ ਕਰਨਾ ਸੀ, ਉਦੋਂ ਬਾਅਦ ਕਹਿੰਦੇ ਫਰਾਟਾ ਮਾਰਦੀ ਹੈ, ਉਹਦਾ ਨਾਂ ਫਰਾਟੇ ਵਾਲੀ ਹੋ ਗਿਆ ਸੀਗਾ। ਅਤੇ ਉਹ ਮੱਝ ਨੇ ਬੜਾ ਤਕੜਾ ਦੁੱਧ ਕੱਢਿਆ ਸੀ, ਫਿਰ ਮੈਂ ਗੁਰੀ ਨੂੰ ਵੇਚਤੀ ਸੀ, ਅਤੇ ਗੁਰੀ ਕੋਲ ਜਾ ਕੇ ਗੱਬਰ ਰਹਿ ਗਈ, ਅਤੇ ਉਦੋਂ ਬਾਅਦ ਚੱਕ ਚੁੱਕ ਰਹੀ 5-6 ਮਹੀਨੇ ਦੀ ਗੱਬਣ ਹੋ ਗਈ ਸੀ, ਅਤੇ ਉਦੋਂ ਬਾਅਦ ਉਹੀ ਦਿਲ ਟੁੱਟਣ ਵਾਲਾ ਕੰਮ ਹੋ ਜਾਂਦਾ, ਨਵੀਂ ਮੱਝ ਸੀ, ਪਹਿਲੀ ਮੱਝ ਸੀ, ਕੋਈ ਬੰਨ ਬੁੰਨ ਦੀ ਪ੍ਰੋਬਲਮ ਪਈ ਅਤੇ ਵਿਚਾਰੇ ਕੋਲ ਮਰ ਗਈ। ਅਤੇ ਇਹਦੀ ਭੈਣ ਹੈਗੀ ਆ ਉਹਦੇ ਕੋਲ, ਇਹਦੀ ਜਿਹੜੀ ਸਗੀ ਭੈਣ ਹੈ, ਜਿਹੜੀ ਮਗਰ ਗਈ ਸੀ BM 377 ਦੀ, ਉਹ ਕੱਟੀ ਦੇ ਹਾਣ ਦੀ, ਜਿਹੜੀ ਇੱਧਰਲੇ ਪਾਸੇ ਝੋਟੀ ਦੀ ਨਹੀਂ, ਮੈਂ ਕਿਹਾ ਜੀ ਮੈਂ ਉਹ 2 ਸਾਲਾਂ ਦੀ ਹੋ ਗਈ, 2 ਸਾਲਾਂ ਤੋਂ ਉੱਤੇ ਨਾ ਗਈ ਉਹ ਥੋੜ੍ਹੀ ਬਹੁਤੀ, ਅਤੇ ਗੱਬਣਾ ਉਹ 4-5 ਮਹੀਨਿਆਂ ਦੀ, ਅਤੇ ਉਹਦੇ ਹਾਣ ਦੀ ਸੀ, ਅਤੇ ਇਹਦੀ ਜਿਹੜੀ ਭੈਣ ਸੀ ਇਹ ਮੇਰੇ ਹਿਸਾਬ ਨਾਲ ਵੱਡੀ ਸੀ ਉਹ ਤੋਂ ਕੁਛ ਦਿਨ, ਹਾਣ ਦੀ ਮੰਨ ਲਓ 10-15 ਦਿਨ ਨਾਲ ਕਈ ਫਰਕ ਹੈ, ਜਾਣੀ ਕਿ ਉਹਦੇ ਕੋਲ ਹੋਊਗੀ ਤਾਂ ਗੱਬਣ ਹੋਊਗੀ ਸਮਾਈ ਦੇ ਹਿਸਾਬ ਦੇ ਨਾਲ, ਅਤੇ ਜਾਂ ਗੱਬਣ ਕਰਾਉਣੀ ਹੋਊਗੀ ਉਹਨੇ, ਹੈ ਨਾ, ਉਹ ਚੀਜ਼ ਆਪਾਂ ਪਤਾ ਕਰਾਂਗੇ। ਅਤੇ ਬੜਾ ਸੋਹਣਾ ਦੁੱਧ, ਇੰਨਾ ਦੁੱਧ ਤੁਸੀਂ ਦੇਖੀ ਜਿਹੜੇ ਨਵੇਂ ਭਰਾ ਗਏ, ਉਹ ਤੁਸੀਂ ਥੱਲੇ ਜਾ ਕੇ ਆਪਣੇ ਪੇਜ ਦੇ ਚਵਾਈਆਂ ਤੁਸੀਂ ਸਾਰੀਆਂ ਝੋਟੀਆਂ ਦੀਆਂ ਜਾਂ ਮੱਝਾਂ ਦੀਆਂ ਚਵਾਈਆਂ ਜਾਂ ਹੋਰ ਵੀਡੀਓ, ਹੈ ਨਾ, ਸਾਰੀਆਂ ਅਪਡੇਟ ਤੁਸੀਂ ਦੇਖ ਸਕਦੇ ਹਾਂ ਆਪਣੇ ਫਾਰਮ ਦੀ, ਕੋਈ ਖੁਰਾਕ ਦੀ ਕੋਈ ਉਹ ਨਹੀਂ, ਠੀਕ ਹੈ, ਕਿਤੇ ਲੁਕੋ ਨਹੀਂ, ਜਿਹੜੀ ਚੀਜ਼ ਆਪ ਬਣਾ ਲਈ ਉਹੀ ਚੀਜ਼ ਬਣਾਉਣੀ ਆ, ਮੈਂ ਤਪੇ ਤੋਂ ਬਣਾ ਕੇ ਲਿਆਉਣਾ ਹੁੰਦਾ ਫੀਡ, ਰੋਮੀ ਤੋਂ ਢੱਲਮ ਵਾਲੇ ਰੋਡ 'ਤੇ ਆ, ਰੰਮੀ ਨਾਂ ਗਾ ਉਹਦਾ, ਅਤੇ ਉਹਨਾਂ ਤੋਂ ਬਣਾਈ ਦੀ ਹੈ, ਤਾਂ ਕਿਤੇ ਲੁਕੋ ਨਹੀਂ ਰੱਖਿਆ ਭਾਈ, ਜਿਹੜੀਆਂ ਫੀਡਾਂ ਫੂਡਾਂ ਮੇਨਟੇਨ ਕਰਨ ਵਾਲਾ ਕੰਮ ਹੀ ਹੈ, ਇਹ ਵਹਿਮ ਹੀ ਹੁੰਦਾ, ਠੀਕ ਆ। ਆਹੀ ਝੋਟੀਆਂ, ਇਹ ਝੋਟੀਆਂ ਨੂੰ ਮੈਂ ਗੌਰ ਨਾਲ ਸਾਂਭਲਿਆ, ਜਿਹੜੀਆਂ ਪਹਿਲੇ ਸੂਏ 2 ਝੋਟੀਆਂ ਸੂਗੀਆਂ ਸੀ, ਇੱਕ ਮਰ ਗਈ ਟੈਕ ਨਾਲ, ਇੱਕ ਵੱਡੀ ਜਿਹੜੀ ਮੈਂ ਕੱਲ੍ਹ ਵਾਲੀ ਵੀਡੀਓ ਡਰਾਈ ਦਿਖਾਈ ਹੈ ਤੁਹਾਨੂੰ, ਇਹ ਸੂਪਗਾ, ਅਸੀਂ ਕੋਈ ਲੇਟੀ ਨਹੀਂ ਪਾਈ, ਕੋਈ ਕੈਲਸ਼ੀਅਮ ਨਹੀਂ ਕੁਛ ਨਹੀਂ ਪਾਈ, ਕਿਉਂਕਿ ਉਹਦਾ ਪਤਾ ਕੀ ਹੁੰਦਾ, ਜਦੋਂ ਪਹਿਲਾਂ ਹੈ ਚੋਣਾਂ ਦਾ 3ਜੇ ਸੂਏ ਆ ਮੇਲਿਆਂ 'ਚ, ਉਦੋਂ ਬਾਅਦ ਹੌਲੀ ਹੌਲੀ ਕਰੇਜ ਜਿਹਾ ਮਨ 'ਚ ਪਿਆ ਵੀ ਯਾਰ ਆਪਾਂ ਤਾਂ ਯਾਰ ਪਹਿਲਾਂ ਹੀ ਜਵਾ ਕੇ ਦਿਖਾਉਣੀਆਂ ਯਾਰ, ਹੈ ਨਾ, ਵੀ ਕਿੰਨਾ ਦੁੱਧ ਹੁੰਦੀ ਆ, ਉਮਰ ਵੀ ਦੱਸਣੀ ਹੈ, ਹੁਣ ਵਾਲੇ ਵੀ ਜਿਹੜੇ ਸਾਰੇ ਬੱਚੇ ਆ, ਸਾਰੇ ਬੱਚਿਆਂ ਦੀ ਤੁਹਾਨੂੰ ਉਮਰ ਦਾ ਪਤਾ ਹੋਊਗਾ ਇਕੱਲੀ ਇਕੱਲੀ ਵੀਡੀਓ ਦੇ ਵਿੱਚ, ਪਰ ਜਦੋਂ ਸੂਪੀਆਂ ਦਿਖਾਵਾਂਗੇ, ਦੁੱਧ ਘੱਟ ਦੇਊਗੀ ਦੱਸ ਦਾਂਗੇ ਤੁਹਾਨੂੰ ਵੀ ਭਾਈ ਦੁੱਧ ਘੱਟ ਆ ਦੇਖ ਲਓ, ਅਤੇ ਦੁੱਧ ਵੱਧ ਦੇਊ ਤਾਂ ਵੀ ਦੱਸਾਂਗੇ, ਕਿਉਂਕਿ ਜਿਹੜੀ ਉਮਰ ਦੇ ਹਿਸਾਬ ਦੇ ਨਾਲ, ਮੇਰੇ ਹਿਸਾਬ ਦੇ ਨਾਲ ਜਿਹੜੀ 2.5 ਸਾਲਾਂ ਦੀ ਕੱਟੀ ਸੁਣਦੀ ਆ, ਉਹ ਜੇ 13.5-14 ਲੀਟਰ ਤੋਂ ਲਾ ਕੇ 15 ਲੀਟਰ ਦੁੱਧ ਦਿੰਦੀ ਆ ਮੇਰੇ ਹਿਸਾਬ ਦੇ ਨਾਲ, ਉਹਦਾ ਇੰਡਾ ਦੁੱਧ, ਅਤੇ ਜਿਹੜੀ ਕੱਟੀ 3 ਮਹੀਨੇ ਬਾਅਦ ਸੁਣਦੀ ਆ, 3.5 ਮਹੀਨੇ ਦੀ, 3.5 ਸਾਲ ਦੀ ਸੁਣਦੀ ਹੈ, ਜੇ ਉਹ 15-17 ਲੀਟਰ ਤੱਕ ਦੁੱਧ ਦਿੰਦੀ ਆ, ਉਹ ਇੰਡਾ ਸਿਰਾ, ਠੀਕ ਹੈ, ਗਾਂ ਰੱਬ ਨੂੰ ਪਤਾ, ਅਤੇ ਸਾਰੀਆਂ ਝੋਟੀਆਂ ਨੇ ਜਿਹੜਾ ਦੁੱਧ ਹੈ, 4 ਦੇ 4 ਨੇ ਇਵੇਂ ਹੀ ਕੱਢਿਆ, ਅਤੇ ਹਜੇ ਵੀ ਦੁੱਧ ਤਾਂ ਤੁਸੀਂ ਦੇਖ ਲਓ, ਗੱਬਣ ਵੀ ਕਰਵਾਤੀਆਂ, ਤੋਕੜਾਂ ਹੋ ਗਈਆਂ, ਤਾਂ 10ਵੇਂ ਮਹੀਨੇ ਦੇ ਲਗਭਗ ਸੂਗਾ ਵਾ ਇਹ, ਤਾਂ ਉਸ ਹਿਸਾਬ ਦੇ ਨਾਲ ਦੁੱਧ ਹਜੇ ਵੀ ਸੋਹਣਾ ਚੰਗਾ ਹੈ, ਤਾਂ ਇਹਨਾਂ ਨੇ ਝੋਟੀਆਂ ਨੇ ਇਹ ਤੀ ਬਚਾਤਾ, ਅਤੇ ਜੇ ਆਮ ਝੋਟੀਆਂ ਨਿਕਲਦੀਆਂ ਇਹ 6-7 ਲੀਟਰ ਵਾਲੀਆਂ, ਤਾਂ ਜਿਵੇਂ ਮੇਰੇ ਕੋਲ ਵੱਡੀਆਂ ਮੱਛਾਂ ਦੇ ਬੱਚੇ ਮਰ ਗਏ, ਉਹਨੇ ਹਰਿਆਣੇ ਵਾਲੇ ਦੁੱਧ ਹੀ ਨਹੀਂ ਦਿੱਤਾ, 4-5 ਲੀਟਰ ਦੁੱਧ ਦਿੱਤਾ, ਠੀਕ ਹੈ, ਅਤੇ ਹੁਣ ਜਿਵੇਂ ਬੱਚੇ ਭਰਾ ਕਹਿੰਦੇ ਆ ਵੀ ਆਹ ਮੱਝ ਤਾਂ ਯਾਰ ਸਾਨੂੰ ਦੇ ਦੀ, ਮੈਂ ਕਿਹਾ ਯਾਰ ਆਹ ਮੱਝ ਤਾਂ ਕਰਮ ਵਾਲੀ, ਤਾਂ ਜਿੰਨਾ ਟਾਈਮ ਇਹ ਕੱਟੀ ਨਾ ਦਿੰਦੀ ਉਨਾ ਟਾਈਮ ਦੇ ਹੀ ਨਹੀਂ ਸਕਦੇ ਕਿਸੇ ਨੂੰ, ਤਾਂ ਐਤੀ ਕੱਟੀ ਸੀ, ਐਤੀ ਮਰ ਗਈ, ਪਹਿਲੇ ਸਾਲ ਜਦੋਂ ਖਰੀਦੀ ਉਦੋਂ ਕੱਟੀ ਸੀ ਉਦੋਂ ਮਰ ਗਈ ਸੀ, ਉਦੋਂ ਬਾਅਦ ਕੱਟੇ ਦਿੰਦੀ ਰਹੀ, ਐਤੀ ਸੂਆ ਵੀ ਖਰਾਬ ਹੋ ਗਿਆ ਅਤੇ ਕੱਟੀ ਵੀ ਮਰ ਗਈ, ਅਤੇ ਕੱਲ੍ਹ ਭਰਾ ਪੁੱਛਦਾ ਸੀਗਾ ਆਪਣੂੰ ਕਮੈਂਟ, ਬਾਈ ਕਹਿੰਦਾ ਉਂਗਲ 'ਤੇ ਕੀ ਵੱਜਿਆ, ਉਂਗਲ ਤਾਂ ਬਸ ਕੱਲ੍ਹ ਬਚ ਗਈ ਬਾਈ, ਟੁੱਟ ਨੂੰ ਬਚ ਗਈ ਕੱਲੀ, ਤਾਂ ਹਲੋ ਕਿੱਲੀ ਐਂ ਫੜੀ ਵੀ ਸੀ ਮਸ਼ੀਨ ਦੇ ਮਗਰ ਪਾਈ ਜਾਂਦੇ ਸੀ ਤੂੜੀ ਵਾਲ ਦੇ, ਹੁਣ ਇੱਕਦਮ ਜਦੋਂ ਕਲੱਥ ਛੱਡਿਆ ਨਾ ਇੱਥੋਂ ਐਂ, ਜਿਹੜਾ ਸਾਰਾ ਮਾਸ ਆ ਇਕੱਲਾ ਨਹੁੰ ਰਹਿ ਗਿਆ ਅਤੇ ਹੱਡੀ ਰਹਿ ਗਈ, ਅਤੇ ਤਾਂ ਤੋਂ ਜਿਹੜਾ ਫੁੱਲ ਜਿਹਾ ਸਾਰੀ ਡਾਤਾ ਆਈ ਆਈ ਪਾਟ ਗਿਆ, ਤਾਂ ਗੱਲ ਕਰ ਬਚਤ ਰਹੇਗੀ, ਹੈ ਨਾ, ਪਰਮਾਤਮਾ ਦੀ ਕਿਰਪਾ ਸੀ, ਤਾਂ ਜੇ ਟੁੱਟ ਟੁੱਟ ਜਾਂਦੀ ਤਾਂ ਔਖਾ ਬਹੁਤ ਹੋ ਜਾਂਦਾ, ਤਾਂ ਬਾਕੀ ਤੁਹਾਡੇ ਭਰਾਵਾਂ ਦੀਆਂ ਦਵਾਵਾਂ ਗੀਆਂ ਸਾਰੀਆਂ, ਹੈ ਨਾ, ਨਾਲ ਜਾਣੀ ਕਿ ਅੱਜ ਲਾਈਟ ਨੇ ਥੋੜ੍ਹਾ ਜਿਹਾ ਕੰਮ ਖਰਾਬ ਕਰਤਾ, ਤਾਂ ਇੱਧਰ ਵੀ ਸਾਰੀਆਂ ਐਂ ਬੈਠੀਆਂ, ਹੁਣ ਪੂਰੀਆਂ ਵਧੀਆ, ਹੁਣ ਸਾਰਾ ਥਾਂ ਤੂੰ ਸਾਫ਼ ਹੈ, ਹੁਣ ਚਲ ਐਂ ਤਾਂ ਹੁਣ ਤੁਹਾਨੂੰ ਪਤਾ ਜਦੋਂ ਖੜ੍ਹਾ ਹੁੰਦਾ ਕਿਹੜਾ ਵਾਰ ਦੁਬਾਰੇ ਫਿਰ ਉਹ ਕਰ ਦੇਣਾ, ਤਾਂ ਗਰਮੀ ਵਾਲਾ ਸੈੱਟ ਮੈਂ ਤੂੰ ਯਾਦ ਰੱਖਿਆ ਕਰੋ, ਠੀਕ ਹੈ, ਜਿਹੜੀ ਵੀ ਹੈ ਮਤਲਬ ਕੱਖਾਂ ਦਾ ਚੇਂਜ ਕਰੋ, ਜੇ ਕੱਖ ਨਹੀਂ ਖਾਂਦੇ ਉਹ ਦੇਖੋ ਵੀ ਕਿਉਂ ਨਹੀਂ ਖਾਂਦੀ, ਜੇ ਕੋਈ ਜਮਾਂ ਪ੍ਰੋਬਲਮ ਹੈ ਉਹਨੂੰ ਲੀਵਰ ਟੌਨਕ ਦੇ ਦਿਓ, ਭੁੱਖ ਦੀ ਦਵਾਈ ਕਹਿਣ ਦਾ ਭਾਵ, ਭੁੱਖ ਦੀ ਦਵਾਈ ਦਿਓ, ਕੋਈ ਮਰਜ਼ੀ ਕੰਪਨੀ ਜਿਹੜੀ ਵਧੀਆ, ਮਤਲਬ ਆਮ ਦੇਸੀ ਦੂਸੀ ਨਹੀਂ, ਜਿਹੜੀ ਵਧੀਆ ਕੰਪਨੀ ਆ
ਅਤੇ ਬਾਕੀ ਜਿਵੇਂ ਭਰਾਵਾਂ ਦੇ ਜ਼ਿਆਦਾ ਫੋਨ ਆਉਂਦੇ ਆ ਬਾਈ ਜੀ ਕਹਿੰਦੇ ਹੀਟ ਨਹੀਂ ਕੱਢਦੀਆਂ, ਜਿਹੜੀਆਂ ਮੈਸਾਂ ਹੀਟ ਨਹੀਂ ਕੱਢਦੀਆਂ ਉਹਦਾ ਪੱਕਾ ਰਿਜ਼ਲਟ ਹੀ ਆ ਟੋਟਾ ਬਿੱਟ ਵੀਰੇ ਪਾਊਡਰ। ਮੈਂ ਸਾਰਿਆਂ ਤੋਂ ਜ਼ਿਆਦਾ ਮੈਂ ਟੋਟਾ ਬਿੱਟ ਦੱਸਿਆ ਅਤੇ ਟੋਟਾ ਬਿੱਟ ਨਾਲ ਹੀ ਜਿਹੜਾ ਸਾਰਿਆਂ ਤੋਂ ਵੱਧ ਮਤਲਬ ਜਿਹੜੀਆਂ ਮੈਸਾਂ ਉਹ ਹੀਟ 'ਚ ਆ ਜਾਂਦੀਆਂ 10 ਦਿਨਾਂ ਬਾਅਦ, 15 ਦਿਨਾਂ ਬਾਅਦ, 20 ਦਿਨਾਂ ਬਾਅਦ। ਬੜਾ ਸਿਸਟਮ ਵਧੀਆ ਲੱਗਿਆ, ਠੀਕ ਹੈ। ਉਹਨਾਂ ਨੂੰ ਆਖਿਆ ਮੈਂ 100 ਗ੍ਰਾਮ ਪਹਿਲਾਂ ਚਲਾ ਦਿਆ ਕਰੋ, ਅਤੇ ਜਿਹੜਾ ਪਸ਼ੂ ਨਹੀਂ ਹੀਟ ਕੱਢਦਾ, ਜਿਹੜਾ ਵਾਰੀ ਵਾਰੀ ਰਿਪੀਟ ਕਰੀ ਜਾਂਦਾ ਉਹਦੇ 'ਚ ਐਂ ਨਹੀਂ ਹੁੰਦਾ, ਝੋਟੇ ਦਾ ਕਸੂਰ ਨਹੀਂ ਹੁੰਦਾ, ਉਹਦੇ ਸੈੱਲ ਦੀ ਨੁਕਸ ਹੁੰਦਾ ਵੀ ਮੱਝ ਨੇ ਜਿਹੜਾ ਸੈੱਲ ਹੈ ਸੈੱਲ ਪ੍ਰੋਪਰ ਕਿਉਂ ਨਹੀਂ ਬਣਾਇਆ। ਜਿਹੜੀ ਇਸ ਤਰ੍ਹਾਂ ਰਿਪੀਟ ਕਰਦੀ ਆ ਉਹਦੇ ਤੁਸੀਂ ਮਤਲਬ ਘੰਟਾ ਕੁ ਪਹਿਲਾਂ ਡਾਕਟਰ ਤੋਂ ਸੱਦ ਕੇ ਜਿਹੜਾ ਇੱਕ ਆਪਾਂ ਟੀਕਾ ਕਹਿੰਦੇ ਨੇ ਨਾ, ਅਤੇ ਉਹ ਸੈੱਲ ਵਾਸਤੇ ਹੁੰਦਾ, ਉਹਨੇ ਸੈੱਲ ਤੋੜਨਾ ਹੁੰਦਾ। ਉਹਨੇ 6 ਘੰਟਿਆਂ ਦੇ ਵਿੱਚ ਜਿਹੜਾ ਸੈੱਲ ਬਣਿਆ ਵਾ ਅੰਦਰ, ਅੰਡਾ ਬਣਿਆ ਵਾ, ਅੰਡਾ ਉਹਨੇ ਆਂਡੇ ਨੂੰ ਤੋੜ ਦੇਣਾ ਅੰਦਰੋਂ, ਅਤੇ ਇੱਧਰੋਂ ਆਪਾਂ ਸਪਰਮ ਛੱਡ ਦਿੰਦੇ, ਉੱਧਰੋਂ ਆਉਂਦਾ ਟੁੱਟ ਕੇ ਆਟੋਮੈਟਿਕੀ ਸਪਰਮਾਂ ਦੇ ਕੋਲ ਆ ਜਾਂਦਾ ਹੁੰਦਾ, ਠੀਕ ਹੈ। ਅਤੇ ਫਿਰ ਜਾ ਕੇ ਪਸ਼ੂ ਛੇਤੀ ਗੰਭਰ ਰਹਿੰਦਾ ਹੁੰਦਾ, 6 ਤੋਂ 8 ਘੰਟਿਆਂ ਦਾ ਪ੍ਰੋਸੈਸ ਹੀ ਹੁੰਦਾ। ਜਾਂ ਤਾਂ ਟੀਕਾ ਭਰਨ ਤੋਂ ਟੀਕਾ ਬਾਅਦ ਘੰਟਾ ਲਾ ਦਿਓ ਜਾਂ ਪਹਿਲਾਂ ਲਾ ਦਿਓ, ਜਾਣੀ ਕਿ ਆਪਾਂ ਦੇ ਮੌਕੇ 'ਤੇ ਲਾ ਦਿਓ ਤਾਂ ਕੋਈ ਟੈਨਸ਼ਨ ਨਹੀਂ, ਠੀਕ ਹੈ। ਕਦੋਂ ਮਰਜ਼ੀ ਲਾ ਦਿਓ, ਪਰ ਲਾਓ ਲਾ ਜੀ। ਤਾਂ ਇਹੀ ਸੀਗਾ ਜੀ, ਗਰਮੀਆਂ ਦੇ ਵਿੱਚ ਵੀ ਦੁੱਧ ਕਿਉਂ ਕੱਢਦੀਆਂ, ਟੁੱਟਦੀਆਂ ਗਰਮੀਆਂ 'ਚ ਦੁੱਧ ਟੁੱਟਣ ਦਾ ਸਭ ਤੋਂ ਵੱਡਾ ਕਾਰਨ ਹੀ ਇਹ ਆ, ਕੱਖ ਘਟਾਉਣੇ, ਪਾਣੀ ਘਟਾਉਣਾ, ਇਹ ਚੀਜ਼ਾਂ ਸਾਰੀਆਂ ਸੈੱਟ ਰੱਖੋ ਤਾਂ ਨਹੀਂ ਵਾਲਾ ਟੁੱਟਦੀਆਂ, ਠੀਕ ਹੈ। ਕੁਛ ਜਿਹੜੀਆਂ ਗਲਤੀਆਂ ਹੁੰਦੀਆਂ ਹੌਲੀ ਹੌਲੀ ਫਾਰਮ 'ਚ ਦੂਰ ਕਰੀਆਂ ਜਾਂਦੀਆਂ, ਸਾਡੀਆਂ ਗਲਤੀਆਂ ਅਸੀਂ ਵੀ ਦੂਰ ਕਰਦੇ, ਨਾਲ ਤੁਹਾਨੂੰ ਵੀ ਦੱਸਦੇ ਹਾਂ ਵੀ ਭਾਈ ਅਸੀਂ ਆਹ ਗਲਤੀ ਕਰ ਲਈ, ਠੀਕ ਆ। ਅਤੇ ਹੁਣ ਫਿਰ ਹੁਣ ਬਹਿ ਗਏ, ਹੁਣ ਕੇਰਾਂ ਦਵਾਈ ਮਾਰਾਂਗੇ ਫਿਰ, ਆਹ ਮੱਖ ਮੁੱਖ ਜੀ ਵਾਲੀ, ਮੱਖ ਨੇ ਬੜਾ ਯਾਰ ਠੱਠ ਕੀਤਾ ਹੈ ਨਾ, ਇਹਦਾ ਹੁਣ ਫਿਰ ਜਾ ਕੇ ਹੱਲ ਹੋਊਗਾ। ਫਿਰ ਪੱਕੀ ਜਾਲੀ ਜੁਲੀ ਦਾ ਕੰਮ ਕਰਨਾ ਪਊ, ਜਿਵੇਂ ਮੱਛਰਦਾਨੀ ਵਾਲਾ ਸਿਸਟਮ ਪਹਿਲੇ, ਤਾਂ ਫਿਰ ਹੀ ਨਜ਼ਾਰਾ ਯਾਰ ਨਹੀਂ। ਆਪ ਨੂੰ ਸਭ ਕਦੀ ਬੜਾ ਦੁੱਖ ਜਿਹਾ ਲੱਗਦਾ ਜਦੋਂ ਬੱਚਾ ਆ ਜਾਂਦੇ, ਵੀ ਉਹ ਗਿੱਟੇ ਜਿਹਾ ਮਾਰੀ ਜਾਂਦੀਆਂ ਰਹਿੰਦੀਆਂ ਵਿਚਾਰੀਆਂ, ਐਂ ਜਿਹਾ ਲੱਗਦਾ ਹੁੰਦਾ ਵੀ ਯਾਰ ਵੀ ਇਹ ਤਾਂ ਹੱਥ ਨੇ ਵੀ ਉਹੀ ਕੰਮ ਆ, ਰਾਤ ਨੂੰ ਮੱਛਰ ਹੋ ਜਾਂਦਾ, ਬਾਹਾਂ ਘਾੜੀ ਉਹੀ ਹੈ। ਤਾਂ ਠੀਕ ਆ ਜੀ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ ਸਾਰੇ ਭਰਾਵਾਂ ਦਾ। ਅਤੇ ਹੁਣ ਛੱਡ ਦਈਏ ਪੱਖੇ ਪੁੱਖੇ, ਅਤੇ ਉਹਦੇ ਊਂ ਤਾਂ ਲੱਗੇ ਪਏ ਸਾਰੇ ਪਾਸੇ, ਉੱਧਰਲਾ ਸੜ ਗਿਆ ਸੀਗਾ ਉਹ ਖਲਾਇਆ ਗਾ, ਬਾਕੀ 3 ਵਧੀਆ ਹਿੰਦ ਵਾਲਿਆਂ ਦੇ ਲਿਆਉਂਦੇ ਸੀਗੇ। ਇੱਕ ਵਾਰੀ ਚੱਲ ਪਿਆ, ਸਾਰੇ ਬਰਾਂਡੇ ਦੀ ਗਰਮੈਕ ਰਮੂਸ ਕੱਢੀ ਜਾਂਦੇ ਆ।